ਸਲਾਮ ਅਲੈਕਮ ਜੀ, ਕੀ ਹਾਲ ਹੈ? ਸਾਰੇ ਠੀਕ ਹੋ? ਅਤੇ ਇੱਥੋਂ ਅਸੀਂ ਆਪਣੇ ਵਲੌਗ ਨੂੰ ਸਟਾਰਟ ਕਰਨੇ ਆ ਅਤੇ ਵਹਿੰਦੇ ਹਾਂ ਹੁਣ। ਫਿਰ ਕੀ ਸ਼ਡਿਊਲ ਬਣਦਾ ਹੁਣ? ਔਰ ਅਗਰ ਤੁਮ ਲੋਕ ਨਏ ਹੋ ਤੋ ਸਬਸਕ੍ਰਾਈਬ ਕਰੋ, ਵੋ ਜੋ ਲਾਲ ਵਾਲਾ ਬਟਨ ਹੈ ਉਸ ਤੇ ਫੂਟ ਫੇਂਕ ਕੇ ਮਾਰੋ ਜਾਂ ਫਿਰ ਮੋਮਬੱਤੀ, ਮੁਝੇ ਨਹੀਂ ਪਤਾ, ਬਸ ਕਲਿੱਕ ਹੋ ਜਾਣਾ ਚਾਹੀਏ। ਮੈਂ ਕੋਈ ਵਾਲਾਂ ਸ਼ਾਲਾਂ ਨੂੰ ਕੋਈ ਕੰਗਾ ਨਹੀਂ, ਕੋ ਸਾਂਭਿਆ ਕੋ ਨਹੀਂ ਅੱਡਾ ਅੱਜ ਕੱਲ੍ਹ ਨਾ, ਰੂਟੀਨ ਖਰਾਬ ਜੀ ਹੋਈ ਹੈ ਕੋ ਥੋੜ੍ਹੀ ਜੀ। ਅਤੇ ਜਾਂਦਾ ਹੁਣ ਹਵੇਲੀ, ਹਵੇਲੀ ਜਾ ਕੇ ਵੇਖਨੇ ਕੀ ਹੈ, ਕੋਈ ਚਾਲ ਬਣਦੀ ਹੈ ਕੀ ਨਹੀਂ। ਕੱਲ ਵਲੌਗ ਬਣਾਉਣਾ ਸੀ, ਕੱਲ ਸਾਰਾ ਦਿਨ ਕੋਈ ਕੰਮ ਸੀ ਇੱਕ ਥੋੜ੍ਹਾ ਜਿਹਾ, ਉੱਥੇ ਬਿਜ਼ੀ ਰਹੇ ਹਾਂ, ਫਿਰ ਕੋਈ ਨਹੀਂ ਵਲੌਗ ਨਹੀਂ ਬਣਾਉਣ ਹੋਇਆ। ਅਤੇ ਹੁਣ ਚੱਲੇ ਹਾਂ ਹਵੇਲੀ, ਅਤੇ ਹਵੇਲੀ ਜਾ ਕੇ ਵੇਖਦੇ ਹਾਂ ਫਿਰ ਕੀ ਚੱਕਰ ਬਣਦਾ। ਲਓ ਜੀ, ਹਵੇਲੀ ਆ ਗਏ ਹਾਂ, ਅਤੇ ਹਵੇਲੀ ਆ ਕੇ ਵੇਖਿਆ ਅਤੇ ਅੱਜ ਜਿਹੜਾ ਕਿ ਸਫਾਈ ਹੋਈ ਹੈ ਹਵੇਲੀ ਦੀ, ਜਿਹੜਾ ਕਿ ਕੱਖ ਸ਼ੱਕ ਇਕੱਠੇ ਕੀਤੇ ਨੇ, ਅੱਗ ਲਾਈ ਨੇ, ਅਤੇ ਹਵੇਲੀ ਦਾ ਕੋਈ ਅੱਜ ਕੋਈ ਥੋੜ੍ਹਾ ਜਿਹਾ ਵੱਖਰੇ ਨਿਜ਼ਾਮ ਪਰ ਨਜ਼ਰ ਆਉਂਦਾ। ਵੈਸੇ ਸਫਾਈ ਭਾਰੀ ਸ਼ਾਰੀ ਅੱਜ ਫਿਰੀ ਹੈ, ਅਤੇ ਜਿਹੜਾ ਕਿ ਪੱਠੇ ਵੀ ਅੱਜ ਟਾਈਮ ਸਰ ਹੀ ਕੁੱਤਰ ਲਏ ਨੇ। ਅਤੇ ਮੈਂ ਪੁੱਛਿਆ ਸ਼ਮਲ ਜੀ ਨੂੰ, ਅਤੇ ਆ ਸ਼ਮਲ ਦਾ ਵੀ ਜਿਹੜਾ ਕਿ ਅੱਬੂ ਦਾ ਹੁਕਮ ਹੈ ਵੀ ਜਿਹੜਾ ਕਿ ਪੱਠੇ ਸਵੇਰੇ ਪਾ ਖੜੀ, ਅਤੇ ਪੱਠੇ ਪਾ ਦਿਨ ਡਿੱਗਾ ਟਾਈਮ, ਅਤੇ ਪੱਠੇ ਹੁਣ ਹੀ ਪਾ ਖੜੇ ਸੁ ਬਈ ਅਜੇ 11 ਨਹੀਂ ਹੋਏ, ਅਜੇ 11 ਹੋਣ 'ਚ ਵੀ ਕੋਈ 10-5 ਮਿੰਟ ਹੈ ਹੀ ਨੇ। ਅਤੇ ਜਿਹੜਾ ਕਿ ਪੱਠੇ ਉਹਨੇ ਸੁੱਟ ਖੜੇ ਨੇ, ਅਤੇ ਬਹਾਨਾ ਮੈਂ ਤੁਹਾਨੂੰ ਫਿਰ ਵੇਖੋ ਨਾ, ਇਹ ਅੱਗ ਲਾਈ ਨੇ ਸਵੇਰੇ ਸਵੇਰੇ, ਸਾਰਾ ਕੋਈ ਇਕੱਠਾ ਗੰਦ ਸ਼ੰਦ ਕੀਤਾ ਨੇ, ਉਹ ਵੀ ਕੀਤਾ ਨੇ, ਕਮਾਦ ਜਮਾਦ ਆ ਗਿਆ, ਅਤੇ ਪੱਠੇ ਵੀ ਕੁਤਰ ਲਏ ਨੇ ਜਣਿਆਂ ਨੇ ਅੱਜ, ਅਤੇ ਪੱਠੇ ਲੱਗੇ ਨੇ ਸੁੱਟਣ, ਅਤੇ ਹੁਣ ਪਤਾ ਨਹੀਂ ਕੀ ਗੱਲ, ਝੱਕਦੇ ਨੇ ਆਉਂਦੇ ਨੇ ਸਾਡੀ ਵੀਡੀਓ ਨਾ ਬਣਾਇਆ ਕਰ, ਤਾਂ ਥੋੜ੍ਹਾ ਜਿਹਾ ਦਿਲ ਵੀ ਹੁੰਦਾ ਵੀ ਵੀਡੀਓ ਬਣਾ ਵੀ ਲਏ, ਅਤੇ ਫਿਰ ਇਹਨਾਂ ਦਾ ਦਿਲ ਕਰਦਾ ਵੀ ਨਾ ਬਣਾਏ। ਫਿਰ ਮੈਂ ਕਿਹਾ ਚਲੋ ਬਹਾਨਾ, ਤੁਹਾਨੂੰ ਇਹ ਪੱਠੇ ਛੱਠੇ ਪਾਏ ਨੇ, ਲੱਗੇ ਆ ਸੁੱਟਣ, ਵੇਖੋ ਹਾਂ। ਅਤੇ ਜਿਹੜਾ ਕਿ ਬੰਨੇ ਨੇ ਇਹ ਝੋਟੇ, ਖੁਰਲੀਆਂ ਫੁੱਲ ਹਾਲੀ ਨੇ, ਹੈ ਨਾ, ਇੱਥੇ ਹੀ ਰਹਿਣਾ ਅੱਜ ਧੁੱਪੇ। ਇਹ ਪੱਠੇ ਲੱਗਿਆ ਸੱਟਣ, ਥੋੜ੍ਹੇ ਜਿਹੇ ਸੱਟ ਲਏ ਤਾਂ ਬਾਕੀ ਹੈ ਨੇ, ਹੁਣ ਇੱਥੇ ਝੱਟ ਬਹਿੰਦੇ ਹਾਂ ਵਹਿੰਦੇ ਹਾਂ, ਫਿਰ ਅੱਗੋਂ ਕੀ ਹਿਸਾਬ ਕਿਤਾਬ ਬਣਦਾ, ਕਿਤੇ ਜਾਣਾ ਜਾਂ ਨਹੀਂ ਜਾਣਾ, ਇੱਥੇ ਹੀ ਰਹਿਣਾ, ਝੱਟ ਧੁੱਪ ਵਿੱਚ ਬਹਿੰਦੇ ਹਾਂ, ਅਤੇ ਕੀ ਕੋਈ ਹਿਸਾਬ ਕਿਤਾਬ ਬਣਦਾ ਫਿਰ ਦੱਸਣੇ ਆ ਤੁਹਾਨੂੰ। ਉੱਥੇ ਹਵੇਲੀ ਨਾਲ ਬੈਠੇ ਆ ਸਾ, ਉੱਥੋਂ ਤਈਬ ਨੂੰ ਫੋਨ ਕੀਤਾ, ਆਉਂਦਾ ਆ ਜਾ ਇੱਥੇ ਪੱਠੇ ਵੱਢਣੇ ਨੇ, ਉਹਦੀ ਉਹੀ ਚਾਲ ਹੈ। ਹੁਣ ਸਵੇਰੇ ਅੱਜ ਕੰਮ ਹੈ ਸੀ ਉਹਦਾ ਥੋੜ੍ਹਾ ਜਿਹਾ, ਪੀਟਰ ਸ਼ੀਟਰ ਉੱਠ ਕੇ ਸੈੱਟ ਕਰਨਾ ਹਣੇ ਦੁਆੜੇ ਵਿੱਚ ਨਾ, ਤੁਹਾਨੂੰ ਦੱਸਿਆ ਸੀ ਵੇਲੇ ਵਾਲੀ ਜ਼ਮੀਨ ਰਹਿ ਗਈ ਹੈ, ਅਤੇ ਹੁਣ ਮੈਂ ਚੱਲਾਂ ਉਹਦੇ ਕੋਲ, ਉੱਥੇ ਝੱਟ ਬਹਿੰਦੇ ਹਾਂ, ਫਿਰ ਅੱਗੇ ਵਹਿੰਦੇ ਹਾਂ ਕੀ ਹਿਸਾਬ ਬਣਦਾ, ਕੀ ਕੋਈ ਗੱਲਬਾਤ ਬਣਦੀ ਹੈ, ਮੈਂ ਤੁਹਾਨੂੰ ਦੱਸਣੇ ਆ। ਉਹ ਜੀ ਪੱਠੇ ਵੱਢ ਲਏ ਨੇ, ਅਤੇ ਜਿਹੜਾ ਕਿ ਹੁਣ ਲੱਦੇ ਨੇ ਟਰੈਕਟਰ 'ਤੇ ਲਾਂਦੇ। ਹਾਂ ਜੀ ਤਈਬ ਸਾਹਿਬ, ਪੱਠੇ ਵੱਢੇ ਜੇ ਤਾਂ ਕੀ ਕੋਈ ਅੱਗੂ ਦਾ ਸ਼ਡਿਊਲ ਹੈ ਹੁਣ? ਪਹਿਲੇ ਨੰਬਰ 'ਤੇ ਸਲਾਮ ਅਲੈਕਮ ਸਾਰਿਆਂ ਨੂੰ, ਅਤੇ ਜਨਾਬ ਪੱਠੇ ਵੱਢ ਲਏ ਜੇ ਅਤੇ ਪੱਠੇ ਅੱਜ ਦੂਸਰੀ ਸਾਈਡ ਤੋਂ ਖਤਮ ਹੋ ਗਏ ਹਨ। ਅੱਛਾ, ਅਤੇ ਅੱਜ ਨਾ ਨਵੀਂ ਜਗ੍ਹਾ 'ਤੇ ਹੱਥ ਲਾਇਆ। ਸਹੀ ਹੈ, ਪੱਠੇ ਲਏ ਨੇ ਵੱਢ, ਪਹਿਲਾਂ ਉਹ ਪਾਣੀ ਲਾਉਣਾ ਸੀ ਇੱਧਰ ਕਣਕ ਨੂੰ, ਉੱਧਰ ਸੈਟਿੰਗ ਕੀਤੀ ਹੈ ਥੋੜ੍ਹੀ ਪੀਟਰ ਦੀ, ਠੀਕ ਹੋ ਗਿਆ, ਅਤੇ ਉਹ ਚਲਾ ਕੇ ਦਿੱਤਾ ਦੂਜੇ ਜਣੇ ਨੂੰ, ਉਹਨੇ ਲਾਇਆ ਪਾਣੀ 'ਤੇ, ਅਸੀਂ ਪੱਠੇ ਵੱਢੇ ਨੇ। ਅੱਛਾ, ਇਹ ਨਵੀਂ ਸਾਈਡ ਦੇ ਹੱਥ ਲਾਇਆ ਅੱਜ। ਸਹੀ ਹੋ ਗਿਆ, ਪੱਠੇ ਲਏ ਨੇ ਵੱਢ ਹੋਣ, ਅਤੇ ਹੁਣ ਚੱਲੇ ਹਾਂ ਵਾਪਸੀ ਡੇਰੇ 'ਤੇ, ਠੀਕ ਹੋ ਗਿਆ, ਉੱਥੇ ਜਾ ਕੇ ਫਿਰ ਟਾਂਡੇ ਸ਼ਾਂਡੇ ਧਰ ਕੇ ਕੁੱਤਰਾ ਬਣਾਉਣਾ, ਸਾਰੇ ਕੁੱਤਰਿਆਂ ਨੇ ਟੋਕੇ ਨਵਾਈ ਸਹੀ ਮਾਰ ਕੇ, ਠੀਕ ਹੋ ਗਿਆ, ਅਤੇ ਬਾਕੀ ਉੱਥੇ ਜਾਂਦੇ ਹਾਂ ਫਿਰ ਹਵੇਲੀ, ਤੁਹਾਨੂੰ ਵਹਾਨੇ ਜਾ ਕੇ ਕੀ ਹੁੰਦਾ। ਸਹੀ ਹੋ ਗਿਆ, ਲੋ ਜੀ ਇੱਥੋਂ ਪੁੱਛਣੇ ਆ ਕੀ ਕੋ ਸਾਹਿਬ। ਹਾਂ ਜੀ ਤਈਬ ਸਾਹਿਬ, ਕਿਉਂ ਇੱਥੇ ਗੱਡੀ ਖਲਵਾ ਖੜੀ ਜੇ? ਚੋਈ ਸਾਹਿਬ ਪੱਠੇ ਲੱਦੇ ਆ ਤੁਹਾਨੂੰ ਪਤਾ ਅੱਗੇ। ਅੱਛਾ, ਇੱਥੇ ਹੁਣ ਰੱਖੇ ਨਾ ਸਾਨੂੰ ਟਾਂਡੇ ਸਾਰੇ ਇੱਥੇ ਹੀ, ਠੀਕ ਹੋ ਗਿਆ, ਤੇ ਉਹ ਹੁਣ ਜਾਣਾ ਹੁੰਦਾ ਪਿੱਛੋਂ, ਤੁਹਾਨੂੰ ਵੀ ਪਤਾ ਹੁਣ ਕਿੰਨੇ ਟਾਂਡੇ ਰੱਖਣੇ ਨੇ, ਇਹਨਾਂ ਦੇ ਟਾਂਡੇ ਵੀ ਉੱਤੇ ਲੱਦ ਲਈਏ। ਅੱਛਾ, ਤੇ ਮੈਂ ਕਿਹਾ ਚਲੋ ਸਹੀ ਹੈ, ਟਾਂਡੇ ਵੀ ਲੱਦ ਲੈਣੇ ਉੱਤੇ, ਠੀਕ ਹੋ ਗਿਆ, ਤੇ ਹੁਣ ਉਹਦੇ ਬਾਅਦ ਦੇਖ ਲਵਾਈਏ ਤੇ ਉਹ ਪਿੱਛੇ ਰਹਿ ਗਿਆ ਹੁਣ ਕਿਤੇ। ਅੱਛਾ, ਤੇ ਆਉਂਦਾ ਤੇ ਹੁਣ ਫਿਰ ਲੱਦਣੇ ਆ ਟਾਂਡੇ ਫਿਰ। ਅਯੋ, ਇਹਦੇ ਸੁਣਿਆ ਹਰਨ ਵੀ ਲਵਾਏ ਜੋ ਕੋ ਨਵੇਂ, ਹਰਨ ਤੇ ਲਵਾਏ ਨੇ ਫਿਰ ਗੱਡੀ, ਮੈਂ ਕਿਹਾ ਇੱਕ ਵਾਰ ਲਵਾਈ ਹਰਨ ਨੂੰ। ਅੱਛਾ, ਵਹਾਓ ਕੇ ਵਧੀਆ ਰਨ ਲਵਾਏ ਜੀ, ਹਰਨ ਤੁਹਾਨੂੰ ਪਤਾ ਵਲੈਟੀ ਲਵਾਏ ਨੇ। ਅੱਛਾ,
ਬਾਕੀ ਲਜਨੇ ਆ ਟਾਂਡੇ ਫੇਰ ਤੇ ਤੁਹਾਨੂੰ ਮਹਾਨੇ ਆ ਸਹੀ ਹੋ ਗਿਆ ਲੋ ਜੀ ਜਿਹੜਾ ਕਿ ਟਾਂਡੇ ਲਿਆਉਣੇ ਸਨ ਅਤੇ ਉਹ ਟਰੈਕਟਰ 'ਤੇ ਫਿਰ ਕੋਈ ਆਏ ਤਾਂ ਰਣ ਨਹੀਂ ਹੋਏ ਪਿੱਛੇ ਗੰਢੜੀਆਂ ਪਈਆਂ ਹਨ ਅਤੇ ਜਿਹੜਾ ਕਿ ਅਲੀ ਹੈਦਰ ਆਇਆ ਉਹ ਆਰਡਰ ਦੇ ਕੇ ਤੁਰ ਗਿਆ ਤੇਲ ਲੈਣ ਜਿਹੜਾ ਕਿ ਕਹਿੰਦਾ ਕੋਈ ਦਸ ਕੁ ਗਏ ਪੁਲੀਆਂ ਨੇ ਜਿਹੜਾ ਵੱਡੇ ਭਰਾ ਚੱਲਦੇ ਨੇ ਹਾਂਜੀ ਅਤੇ ਹੁਣ ਚੱਲੇ ਹਾਂ ਉੱਥੋਂ ਟਾਂਡੇ ਜਿਹੜਾ ਕਿ ਕੋਈ ਲੱਦਣੇ ਨੇ ਤਈਅਬ ਤੇ ਥੋੜ੍ਹੇ ਜਿਹੇ ਜਿਹੜਾ ਕਿ ਹੁਣ ਇੱਥੇ ਲੱਗਣੇ ਆ ਫਿਰ ਤੁਹਾਨੂੰ ਦੱਸਣੇ ਆ ਵਹਾਨੇ ਵੀ ਆ ਤੇ ਫਿਰ ਜਾਂਦੇ ਆ ਵਾਪਸ ਹਵੇਲੀ ਤਈਅਬ ਤੇ ਟਾਂਡੇ ਲੱਧ ਲਏ ਨੇ ਤੇ ਜਿਹੜਾ ਕਿ ਸੱਤ ਪੂਲੀਆਂ ਇੱਕ ਵਾਰ 'ਚ ਲੈ ਕੇ ਟੁਰ ਗਿਆ ਤੇ ਦਸ ਪੁਲੀਆਂ ਨਾ ਜਿਹੜਾ 12 ਤੇ ਇੱਕ ਵਾਰ 'ਚ ਹੀ ਲੈ ਗਿਆ ਹੁਣ ਪਿੱਛੇ ਕੋਈ ਦੋ ਤਰੇ ਆਏ ਨੇ ਤੇ ਉਹ ਹੁਣ ਮੈਂ ਲੈ ਕੇ ਚੱਲਾਂ ਫਿਰ ਜਾਂਦੇ ਹਾਂ ਤੇ ਉੱਥੇ ਧਰਨੇ ਆ ਫਿਰ ਵਿਹਲੇ ਹੀ ਆ ਝੱਟ ਫਿਰ ਵੇਖੋ ਕੀ ਚਾਲ ਅੱਗੋਂ ਬਣਦੀ ਹੈ ਕੁੱਤਰ ਨੇ ਵੀ ਨੇ ਪੱਠੇ ਲੈ ਚਾਹ ਪਾ ਕੇ ਲਓ ਜੋਈ ਸਾਹਿਬ ਹਵੇਲੀ ਬੈਠੇ ਆ ਇਹਦੇ ਚਾਹ ਲੈ ਕੇ ਆਇਆ ਮੁੰਡਾ ਜੇ ਮੈਂ ਕਿਹਾ ਚੱਲ ਸਾਨੂੰ ਇੱਥੇ ਦੇ ਜਾ ਅਤੇ ਚਾਹ ਨਾਲ ਹੀ 12 ਜੇ ਆ ਜਾ ਕੇ ਸਾਨੂੰ ਬਚਦੀ ਹੈ ਜੀ ਚਾਹ ਹੀ ਚਾਹ ਲੱਭ ਗਈ ਹੈ ਹੁਣ ਸ਼ਾਮਾਂ ਤੱਕ ਪਏ ਵੱਗਾਂ ਦੇ ਪਾਓ ਜੀ ਇਹਦੇ ਵਿੱਚ ਵੀ ਦੂਜੇ 'ਚ ਵੀ ਉਹਨਾਂ ਨੂੰ ਦੇ ਚਾਹ ਜਾ ਕੇ ਤੇਲ ਖੇਲਦੇ ਆ ਅਤੇ ਐਵੇਂ ਆਉਣੇ ਵਾਲੀ ਕਰ ਵਾਪਸੀ ਪੱਠੇ ਕੁਤਰੀਏ ਫਿਰ ਮੈਂ ਹਵਾਈ ਮਾਰਨਾ ਅਤੇ ਚਾਹ ਪੀ ਕੇ ਨਾ ਫਿਰ ਪਾਣੀ ਦਾ ਟਾਈਮ ਹੋ ਜਾਣਾ ਲੋਧ ਹੜਕ ਧਰੋਪਾ ਜਿਹੜਾ ਨਿਕਲਦਾ ਪਿਆ ਤੂੰ ਕਰਮ ਵਾਲਾ ਸ਼ੁਰ ਸ਼ੁਰ ਲਾਈ ਏ ਐ ਵੇਖੋ ਨਾ ਐ ਵੇਖਿਓ ਯਕੀਨ ਕਰੋ ਚਾਹ ਦਾ ਘੁੱਟ ਜੀ ਸਾਨੂੰ ਜਾਂਦਾ ਨਾ ਅੰਦਰ ਇੰਝ ਲੱਗਦਾ ਦੁਨੀਆਂ ਦੇ ਕੋਲ ਫਿਰ ਆ ਗਏ ਆ ਦੁਬਾਰਾ ਤੋਂ ਐ ਜ਼ਿੰਦਗੀ ਵੱਧ ਜਾਂਦੀ ਹੈ ਬੰਦੇ ਦੀ ਚਾਹ ਨਾਲ ਅਤੇ ਚਾਹ ਅੱਛੀ ਚੀਜ਼ ਪੀਣੀ ਚਾਹੀਦੀ ਹੈ ਅਤੇ ਬਾਕੀ ਸ਼ੂਗਰ ਵਾਲੇ ਬੰਦਾ ਜਿਹੜਾ ਉਹਨੂੰ ਚਲੋ ਸ਼ੂਗਰ ਜਿਹੜਾ ਸ਼ੂਗਰ ਫ੍ਰੀ ਚਾਹ ਹੈ ਚੀਨੀ ਘੱਟ ਪਾ ਕੇ ਅਤੇ ਉਹ ਪੀ ਲੈ ਬਿਹਤਰ ਹੈ ਅਤੇ ਬਾਕੀ ਸਾਨੂੰ ਤਾਂ ਸਵਾਦ ਚੀਨੀ ਵਾਲੀ ਹੁੰਦਾ ਜੇ ਇੰਜੋਏ ਕਰ ਰਹੇ ਹੋ ਪੂਰਾ ਇੰਜੋਏ ਤਾਂ ਫਿਰ ਕਰਨਾ ਹੀ ਇੰਜੋਏ ਕਿਹੜਾ ਵਹਾਉ ਮਾਹੌਲ ਆ ਡੇਰੇ ਬਹਿ ਕੇ ਜਿਹੜਾ ਚਾਹ ਘਰ ਵੀ ਪੀ ਵੀ ਦੀ ਹੈ ਬਸ ਜਿਹੜੀ ਚਾਹ ਇੱਥੇ ਹੁੰਦੀ ਹੈ ਨਾ ਵੀ ਬਹਿ ਕੇ ਪੀਣੇ ਦੀ ਹਾਏ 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 ਇਹ ਤਾਂ ਮੈਂ ਨਾ ਇੱਕ ਇੱਕ ਘੁੱਟ ਦੇ ਵਿੱਚ ਆਪਣਾ ਆਪਣਾ ਵੱਖਰਾ ਸਵਾਦ ਹੈ ਨਾ ਅਤੇ ਬਾਕੀ ਅੱਛੀ ਚੀਜ਼ ਤਾਂ ਪੀਣੀ ਚਾਹੀਦੀ ਹੈ ਪੀਵਿਆ ਕਰੋ ਸਾਰੇ ਅਮਦਾ ਸਾਹਿਬ ਇੱਧਰ ਵਹਾਓ ਹਾਂ ਬੰਦਿਆਂ ਨੂੰ ਇੱਕ ਵਾਰੀ ਐ ਵੇਖੋ ਹਾਂ ਮਾਸ਼ਾ ਅੱਲਾ ਜੀ ਮਾਸ਼ਾ ਅੱਲਾ ਕਮੈਂਟ ਵੀ ਰਹਿਣਾ ਪਰ ਦਫੇ ਹੋ ਤੂੰ ਐ ਕੁਕੜੀ ਨੇ ਕੱਢੇ ਨੇ ਬੱਚੇ ਅਤੇ ਵੇਖੋ ਹਾਂ ਮੱਠਾ ਜਿਹਾ ਸ਼ੌਕ ਆਪਣਾ ਸ਼ੌਕ ਹੀ ਹੈ ਬਸ ਸਾਨੂੰ ਹੋਰ ਤਾਂ ਕੋਈ ਨਹੀਂ ਅੱਡਾ ਬਈ ਦੂਜਾ ਕੰਮ ਵਾਲਾ ਤਾਂ ਮੱਠਾ ਜਾਣਾ ਆਪਣਾ ਰੀਝ ਹੀ ਹੁੰਦੀ ਹੈ ਥੋੜ੍ਹੀ ਜਿਹੀ ਸ਼ੌਕ ਪੂਰਾ ਜਿਹਾ ਕਰੀਦਾ ਜਾਨਵਰਾਂ ਨਾਲ ਇੰਜਾ ਵੀ ਜਿਹੜਾ ਨਾ ਸ਼ੌਕ ਹੋਣਾ ਚਾਹੀਦਾ ਜਾਨਵਰਾਂ ਦਾ ਛੱਤ ਪੀ ਲਈਏ ਅਤੇ ਜਿਹੜਾ ਕਿ ਇਹ ਜਾਣਾ ਹੁਣ ਲੱਗੇ ਆ ਹਵਾਈ ਮਾਰਨੀ ਸੋ ਅਤੇ ਲੱਗੇ ਆ ਹਵਾਈ ਮਾਰਨ ਹੁਣ ਵੇਖੋ ਹਾਂ ਸਹੀ ਮਾਰਦਾ ਦੱਸੋ ਕਮੈਂਟ ਵਿੱਚ ਦੱਸੋ ਹਵਾਈ ਸਹੀ ਮਾਰਦਾ ਸ਼ੌਕ ਨੂੰ ਮਾਰ ਕੇ ਦਿੰਦਾ ਹਵਾਈ ਅਤੇ ਫਿਰ ਹਵਾਈ ਆ ਅਤੇ ਕੋਈ ਅਲੀਆ ਦਿੰਦੇ ਮਰਵਾਣੀ ਹੁੰਦੀ ਅਲੀਆ ਦਿੰਦੇ ਆਖਿਆ ਨਾ ਕਮੈਂਟ ਵਿੱਚ ਦੱਸੋ ਸਹੀ ਮਾਰਦੇ ਅਸਾਂ ਨਹੀਂ ਸਹੀ ਮਾਰਨੀ ਅਤੇ ਹੋਰ ਕਿੰਨੇ ਮਾਰਨੀ ਹੈ ਸਹੀ ਗੱਲ ਹੁੰਦਾ ਤੂੰ ਵੀ ਚੱਲਿਆ ਨਹੀਂ ਕਰ ਖੜਨਾ ਲੋ ਜੀ ਹਵਾਈ ਲੱਗੇ ਹਾਂ ਮਾਰਨ ਇਹ ਬੰਦਾ ਆਇਆ ਚਾਚੇ ਦਾ ਮੁੰਡਾ ਉਧਰ ਮੂੰਹ ਕਰਨਾ ਤੇ ਕੌਣ ਹੈ ਇਹ ਲੋਕ ਕਹਾਂ ਸੇ ਆਤੇ ਹੈ ਇਹਨੂੰ ਪਾਰਟੀ ਪੈਂਦੀ ਵੀ ਮੱਠੀ ਦੀ ਸ਼ਿਕਾਇਤ ਹੈ ਇਹਦਾ ਦਿਲ ਹੈ ਪਾਰਟੀ ਦੇਣੇ ਦੇ ਕਿਉਂ ਲੈ ਬੰਦਾ ਠੀਕ ਹੈ ਸੋਧ ਦੇ ਇਹਦਾ ਕੰਮ ਹੈ ਜਿਹੜੀ ਪਾਰਟੀ ਬਣਦੀ ਉਹ ਦੇ ਖੜਦੇ ਮੱਝ ਨੇ ਰਾਤੇ ਦੀ ਪਾਈ ਹੈ ਤੇ ਮੈਨੂੰ ਆਪੇ ਬੜਾ ਚਾਅ ਚੜੇ ਆ ਮੈਂ ਦਿਲ ਪਾ ਕਰਦਾ ਸੀ ਬਈ ਪੱਠੇ ਕੁਤਰ ਕੇ ਪਾਵਾਂ ਮੱਝੀ ਦੇ ਇੰਨਾ ਚਾਅ ਚੜਿਆ ਜੀ ਬਰੋ ਟਾਈਮ ਨੀ ਮਤਲਬ ਆਪਣਾ ਹੀ ਮਾਰਕ ਕੰਮ ਨੀ ਮੁੱਕਿਆ ਨਾ ਹੁੰਦਾ ਤੇ ਮੈਂ ਪੱਠੇ ਪਾ ਹੋਣੇ ਹਨ ਅੱਜ ਮੈਨੂੰ ਚਾਹ ਬੜਾ ਚੜਿਆ ਨਵੀਂ ਮੱਝ ਦਾ ਕਸਮ ਤੇ ਹੁਣ ਵਾਈ ਖੜਨੀ ਆ ਵਾਈ ਮੈਂ ਮਾਰਕ ਉੱਥੇ ਵਾਈ ਦੇ ਪੱਠੇ ਕੁਤਰ ਕੇ ਪਾ ਕੇ ਆਉਂਦਾ ਮੈਂ ਉਹ ਕੰਮ ਨੀ ਸਹੀ ਤੇ ਕੋਈ ਕੈਮਰੇ ਸਾਹਮਣੇ ਸਲਾਮ ਕਰ ਖੜ ਬੰਦੇ ਨੂੰ ਬਸ ਸਲਾਮ ਕਰ ਖੜਨਾ ਇੱਕ ਵਾਰੀ
तो जी उतू मैं आ गया तैयब गलों से हूँ मेरी सलाह नहा ना तेल शेल अज लाए अस बालों सवेरे तो मखाए हैं रुखे जे ने ते तेल शेल लाए अस हूँ मैं नहाइए फिर वह अगू की कोई हिसाब किताब बनता है। लो जी इतने मैं नहा तो लिया हूँ तो ठंड भी हो गई है तो मैं तो आख धुप होवे दी झट तो चलो वाल धुप में ही सुखाने तो धुप टुर गई हूँ तो हूँ जोड़ा कि हूँ सुखाने मशीन न कढ़ने वाल सुखाने भी मुसीबत है तुम्हें पता है वालों की वाल रख सौखा नहीं बंदे आते वेको नहीं बस जे कंघी फेर लो तो बड़ा काम सौखा इन्हों सामना पैदा बड़ा तरीका होंगे इन्हों वास्ते तो जोड़ा कि हूँ वेखो की हिसाब बनता अगू मैं आखिर कुछ है हूँ खा पी लीए खा पी के फिर वह बहर जाना है की बनना है की नहीं काम कोई हूं को नहीं एडा खास बाहर निकलने फिर वेने चाल बनती है ऐसे तरह रूटीन साड़ी चलती रहनी है जी नहा धो तो के रोटी शोटी खा के आया हवेली तो हवेली अज सवेरे की समझो अग ही लगी है तो जोड़ा कि कदे इधर कख साड़ने अज हवेली सफाई जी हुई सी थोड़ी जी हूँ तैयब नीता फोन बी आ हवेली इतने तो फिर जाने उधर हवेली हल फिर जाके वेने की हिसाब किताब है। लो जी हवेली आए हैं तो इतें आ गया बिलाल तो गड्डी शड्डी कोई चलांदा है तो पुछने की कोई गड्डिया का हिसाब किताब है। हाँ जी बिलाल साहब सुनाओ की हाल है जी ठीक ठाक तो की कोई हिसाब किताब है गड्डी चलांदे हो तो की कोई वल सवाद है सही हो गया और सुनाओ ठीक हो ठीक ठाक इधर किधर आ गए टाइम अच्छा वो तो दसिया सवेरे ना चलो फिर बहुत पिछे फिर चलो ठीक हो गया फिर वेखो हूं वो वेखन लग भी पहले दवा डेलो वेखना नहीं तू फिर ओ पता नहीं क्या होने कोई जुत्ती शुती नवी आती तो बड़ा चा हों दोनों भी चा ही चढ़ दिया रस्सा नवा पै गया चा तो कौन होंगे मुसीबत ही होंगी उन्होंने अच्छा शक चा चढ़े थोड़ा जा चलो पाओ सुना फिर पानी डेढ़ छड़ दे नहीं बनी आ रहे आप ही बनाते हैं हाँ छोटिया सन मच्छी का ना की रखे जी मच्छी का ना रखे तू रख गए योग रखे दसो के की रखे नैली आ गए मेरी मौत का तमाशा देखने लो जी चोई साहब ए लिया मुर्ग ते पाइया दवां नू अच्छा माशाल्लाह सोहनिया भी लगदियां ने जेडी ते पूरियां फिट आईया ने नंद जेड़ा ठीक हो गया ए देखे लाडियां लगी हुन करा जेड़ा ना मुर्ग पई है ना अच्छा खुश हो गई ने खुश हो गई ते एक बार हुन सरना भी थोड़ा जा पूरियां मैं ना फबियां ने इनां नू मुर्ग दवां नू सही हो गया देखो बहाओ एक बार बंदे ने ए ए चल लो जी आज दा दिन जेड़ा ना वो तो गया मुक तो आज के दिन में जोड़ा जोड़ा काम किया सारी दिहाड़ी वो तुम विखाया तो हूँ शाम पै चली है तो हूँ डेरे के काम रह गया जोड़ा कोई रहा थोड़ा बहुत धारा शहर तो वो अगे सारे पता है अगे एक दो ब्लाक विखाया तो भी तो बाकी हूँ काम एक ही रह गया से जोड़ा रस्सियाँ वाला तो वह भी मुक गया तो बाकी फिर असी आज का ब्लाक करने इतने एंड तो सारे चैनल में सबसक्राइब करना है तो शेयर करना है लाजमी तो बाकी हसते रहो तो वसते रहो। अस्सलामु अलैकुम सारे।